लेटेस्ट अपडेट्स सब तो पहला देखने लाई सब्सक्राइब करो चैनल पंजाब ते प्रेस करो बेल आइकन। एक बहुत ही निखेत निकम्मा नलायक मुख्यमंत्री को जवाब दे मिले। आज मैं कह सकता पार्लियामेंट की जंग पहली रैली तो इस महान धरती गुरुआ की धरती तो शुरू की है। पिछले दो ढाई महीनों तो मैं पूरे पंजाब विच एक एक हल्के जाके वर्कर मिलनी प्रोग्राम शुरू किया। मैं तकरीबन 108 हल्के जा चुका है। अखीरला प्रोग्राम मेरा कल सी, आज तो जगह रैलियां का प्रोग्राम शुरू है। पिछले ढाई महीनों के अंदर मैं तकरीबन 3 लाख वर्कर नूं मिल चुके हैं, उन्हां नाल गल कर चुके हैं, उन्हां नाल फोटो भी खिंचा चुके हैं, उन्हां दी भावना भी समझ सके। मैं एक गल देखी है पूरे पंजाब जाके लोग बड़ी दुखी है, कांग्रेस जनता बड़ी दुखी है। एक बहुत ही निखित निकम्मा नलायक मुख्यमंत्री पंजाब को मिले। तुसी सारे जानते हो गुरु की नगरी चो रहने हो, जो कोई थोड़े पिंड कोई झगड़ा हो जाए दो धड़िया में झगड़ा हो जाए कहते हो तुम क्यों गुरु घर चलिए उ बह के आप फैसला करा। जो सच्चा तो झूठा, जो बंदा झूठा होंगे वो आप ही डर के नहीं जाता, क्या डर लगता है क्योंकि तो गुरु घर झूठ बोलना बहुत वाला पाप गिना जाता है। अपने कौम कुछ एनी छेती जाता नहीं झूठ गुरु घर जाके झूठ बोल, पर अपना मुख्यमंत्री बगैर प्रवाह किए बगैर डर तो झूठी सौ खानी। बड़े लीडर देखे होने, बड़े इलेक्शन तुम लड़े, किसी लीडर ने आज तक कुरान शरीफ को हाथ रख के, भगवत गीता को हाथ रख के, बाइबल को हाथ रख के, या गुटका साहब जी गुटका साहब जी को हाथ रख के सौ नहीं खाती? सौ क्यों खाती है ने? क्योंकि इन पता सी कि जैसे काम साहब प्रकाश सिंह जी बादल ने किते तीजी बार फिर तो शरद सरकार बादल साहब की बन जा रही है। उन्होंने पता किए रोकीये तो बादल साहब की जी तूफान को किए रोकीये कि झूठ बोलो, झूठ भी एडा बोलो जे लोग गुमराह हो जाए। जे एडा वड्डा झूठ बोलना है तो लोगों को मनाना किए है कि झूठा सच होगा? सौ खा लो गुटका साहब, देखो एडा माड़ा पता। गुटका साहब जी को अपने हाथ च रख के अपने मथे ना ला के तख्त श्री दमदमा साहब तरफ हथ करके कैप्टन अमरिंदर सिंह सौ खांदा पूरे पंजाबियों के सामने कि किसान भरा थोड़ू कोई कर्जा मोड़ की लोड़ नहीं, ना बैंकों का, ना आड़तियों का, ना सोसायटी का, भावे 20 लाख है 30 लाख है 40 लाख मैं मोड़ूंगा। जो जनता ने देखा कि यार गुटका साहब भी सौ खा ली, कई अपने वर्कर भी, कई अपने लीडर भी, कई परिवार च बह के गल्लां चलतियां कि एक बार वोट पा दिए राजे नूं, इन्हें सौ खाधी है, अपने ते 20 लाख कर्जा 15 लाख कर्जा 35 लाख कर्जा सारा माफ हो जाऊगा, अगली बार फिर तो खाली गल पता कि किरा एक बार तो बच जाएंगे। कई अकाली वर्कर लीडर जथेदार गल्लां जाके उन्होंने वोट पा दी, कई मैनू मिले
ਮੈਨੂੰ ਕਿਹਾ ਉਹਨਾਂ ਨੇ ਕਿ ਸਭ ਤੋਂ ਪਾਪ ਹੋਇਆ ਪਰ ਅਸੀਂ ਉਹ ਸੌਂ ਦੇ ਕੰਨ ਖਾਦੇ ਪਰ ਹੋਇਆ ਕੀ ਕਿਉਂਕਿ ਸੌਂ ਤਾਂ ਖਾਲੀ ਉਹਦੇ ਬਾਅਦ ਇੱਕ ਹਫਤੇ ਬਾਅਦ ਕੀ ਕਿਹਾ ਜੋ ਮੁੱਖ ਮੰਤਰੀ ਬਣ ਗਿਆ ਕਿ ਅਗਲਾ ਇਲੈਕਸ਼ਨ ਮੈਂ ਲੜਨਾ ਹੀ ਨਹੀਂ ਮਤਲਬ ਹੁਣ ਤੁਸੀਂ ਮੇਰਾ ਕੁਝ ਵਿਗਾੜ ਵੀ ਨਹੀਂ ਸਕਦੇ ਸੌਂ ਤਾਂ ਖਾਲੀ ਪੁੱਕਰ ਗਿਆ ਹੁਣ ਤੁਸੀਂ ਵਿਗਾੜ ਨਹੀਂ ਸਕਦੇ ਕੈਪਟਨ ਨੂੰ ਪਤਾ ਨੇ ਇੱਕ ਮੌਕਾ ਹੈ ਪਾਰਲੀਮੈਂਟ ਦਾ ਆਪਾਂ 13 ਜਾਂ 13 ਸੀਟਾਂ ਤੁਸੀਂ ਜਿਤਾ ਦਿਓ ਸ਼੍ਰੋਮਣੀ ਅਕਾਲੀ ਦਲ ਨੂੰ ਆ ਨਹੀਂ ਰਹਿੰਦਾ ਮੁੱਖ ਮੰਤਰੀ ਮੈਂ ਤੁਹਾਨੂੰ ਗਰੰਟੀ ਦਿੰਦਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਧੜਕਣ ਨੌਕਰੀ ਦੇਣ ਦਾ ਵਾਅਦਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨੌਜਵਾਨਾਂ ਨੂੰ ਮੋਬਾਈਲ ਦੇਣ ਦਾ ਵਾਅਦਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨੂੰ 2500 ਪੈਨਸ਼ਨ ਦੇਣ ਦਾ ਵਾਅਦਾ 5100 ਸ਼ਗਨ ਦੇਣ ਦਾ ਵਾਅਦਾ ਚੀਨੀ ਚਾਹ ਪੱਤੀ ਮੈਂ ਕਿਹਾ ਕੋਈ ਛੱਡਿਆ ਹੀ ਨਹੀਂ ਕੰਮ ਤੇ ਹੁਣ ਲੱਭਦਾ ਹੀ ਨਹੀਂ ਪਹਿਲਾ ਮੁੱਖ ਮੰਤਰੀ ਹੋਣਾ ਪੂਰੇ ਹਿੰਦੁਸਤਾਨ ਦਾ ਜਿਹੜਾ ਜਨਤਾ ਚਾਹੁੰਦਾ ਹੀ ਨਹੀਂ ਤੁਸੀਂ ਪਹਿਲੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਤੁਸੀਂ ਰੋਜ਼ ਅਖਬਾਰ ਪੜ੍ਹਦੇ ਅੱਜ ਬਾਦਲ ਸਾਹਿਬ ਰੋਪੜ ਹੈ ਅੱਜ ਬਾਦਲ ਸਾਹਿਬ ਗੁਰਦਾਸਪੁਰ ਹੈ ਹੁਸ਼ਿਆਰਪੁਰ ਹੈ ਫਿਰੋਜ਼ਪੁਰ ਹੈ ਪਠਾਨਕੋਟ ਹੈ ਅੱਜ ਸੜਕ ਦਾ ਨੀਂਹ ਪੱਥਰ ਕਰਿਆ ਅੱਜ ਪੁਲ ਬਣਾ ਰਹੇ ਹੈ ਅੱਜ ਡੈਮ ਬਣਾ ਰਹੇ ਹੈ ਅੱਜ ਏਅਰਪੋਰਟ ਬਣਾ ਰਹੇ ਹੈ ਕਿਤੇ ਸੁਣਿਆ ਹੁਣ 2 ਸਾਲ ਹੋ ਗਏ ਇੱਕ ਵਾਰ ਵੀ ਦੇਖਿਆ ਕਿ ਮੁੱਖ ਮੰਤਰੀ ਕਿਤੇ ਗਿਆ ਦੇਣਾ ਕੀ ਹੈ ਸਾਰਾ ਕੁਝ ਖੋ ਲਿਆ ਅੱਜ 1500 ਕਰੋੜ ਰੁਪਇਆ ਪੈਨਸ਼ਨ ਬਜ਼ੁਰਗਾਂ ਦੀ ਜਿਹੜੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਣੀ ਸੀ ਪਿਛਲੇ 2 ਸਾਲਾਂ ਦੀ 1500 ਕਰੋੜ ਰੁਪਇਆ ਇਹਨੇ ਦਿੱਤੀ ਨਹੀਂ 200 ਕਰੋੜ ਰੁਪਇਆ ਸ਼ਗਨ ਨਹੀਂ ਦਿੱਤਾ ਐਸਸੀ ਸਕਾਲਰਸ਼ਿਪ ਬਾਦਲ ਸਾਹਿਬ 750 ਕਰੋੜ ਰੁਪਇਆ ਕਾਲਜਾਂ ਨੂੰ ਦਿੰਦੇ ਸੀ ਐਸਸੀ ਬੱਚੇ ਆਪਣੇ ਉੱਤੇ ਪੜ੍ਹਾਈ ਕਰ ਸਕਣ ਮੁਫਤ ਕੌਣ ਸਰ ਨੇ ਸਕਾਲਰਸ਼ਿਪ ਬੰਦ ਕਰਤੀ ਅੱਜ ਬੱਚੇ ਕਾਲਜ ਨਹੀਂ ਜਾ ਸਕਦੇ ਐਸਸੀ ਭਾਈਚਾਰੇ ਨੂੰ ਅਸੀਂ 200 ਯੂਨਿਟ ਦਿੰਦੇ ਸੀ ਇਹ ਬੰਦ ਕਰ ਦਿੱਤੇ ਅੱਜ ਬਿੱਲ ਆ ਰਹੇ ਉਹਨੇ ਗਰੀਬਾਂ ਦੇ 35,000, 20,000, 10,000 BC ਦੀ ਵੀ ਸਕਾਲਰਸ਼ਿਪ ਆਪਣਾ ਯੂਨਿਟ ਬੰਦ ਕਰ ਦਿੱਤੇ ਜਿਹੜੇ ਅਸੀਂ ਨੌਜਵਾਨਾਂ ਨੂੰ ਜਿੰਮ ਦਿੰਦੇ ਸੀ ਖੇਡਣ ਦਾ ਸਮਾਨ ਦਿੰਦੇ ਸੀ ਬੰਦ ਕਰ ਦਿੱਤਾ ਮੈਂ ਹੁਣੇ ਟੱਪਿਆ ਸੀ ਸੇਵਾ ਕੇਂਦਰ ਜਿਹੜੇ ਬਣਾਏ ਸੀ ਅਸੀਂ ਤੁਸੀਂ ਪਿੰਡਾਂ ਤੁਸੀਂ ਆਪਣਾ ਕੰਮ ਕਰਾ ਸਕਦੇ ਸੀ ਤੁਹਾਨੂੰ ਵੱਡੇ ਦਫ਼ਤਰਾਂ ਜਾਣ ਦੀ ਲੋੜ ਨਹੀਂ ਪੈਣੀ ਸੀ ਹੁਣ ਸਰ ਬੰਦ ਕਰ ਦਿੱਤਾ 800 ਪ੍ਰਾਇਮਰੀ ਸਕੂਲ ਬੰਦ ਕਰ ਦਿੱਤੇ ਆਪਣੇ ਜਿਹੜੇ ਥਰਮਲ ਪਲਾਂਟ ਬੰਦ ਕਰ ਦਿੱਤੇ ਮੁੱਖ ਮੰਤਰੀ ਤੀਰਥ ਯਾਤਰਾ ਅਸੀਂ ਸ਼ੁਰੂ ਕੀਤੀ ਉਹ ਬੰਦ ਕਰ ਦਿੱਤੀ ਮੁਲਾਜ਼ਮਾਂ ਨੂੰ BA ਨਹੀਂ ਦਿੱਤਾ ਪੇ ਕਮਿਸ਼ਨ ਨਹੀਂ ਲਾਗੂ ਜਿਹੜੇ ਟੀਚਰ ਸੀ ਜਿਹੜੇ 40,000 ਦਿੰਦੇ ਸੀ 15,000 ਕਰਤੀ ਸਰਕਾਰ ਕੀਤਾ ਕੀ ਇਹਨੇ ਆਹ ਹਾਲਾਤ ਹੈ ਪੰਜਾਬ ਦੇ ਅੱਜ ਫੈਸਲੇ ਦੀ ਘੜੀ ਆਈ ਹੈ ਇਹ ਸੁੱਤੇ ਹੋਏ ਰਾਜੇ ਨੂੰ ਜਗਾਉਣ ਦੀ ਘੜੀ ਆਈ ਹੈ ਫੈਸਲਾ ਕਰਨਾ ਪੰਜਾਬੀਆਂ ਨੇ ਕਿਉਂਕਿ ਜੇ ਗਲਤ ਫੈਸਲਾ ਕਰ ਲਾ ਪਛਤਾਉਣਾ ਪੈਣਾ ਜੇ ਸਹੀ ਫੈਸਲਾ ਹੋ ਗਿਆ ਤੇ ਤਰੱਕੀ ਹੋ ਤੁਸੀਂ ਦੇਖ ਲਓ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜੋ ਜ਼ਬਾਨ ਕਰਦੇ ਸੀ ਤੁਹਾਡੇ ਨਾਲ ਪੂਰੀ ਕਰਦੇ ਸੀ ਜੇ ਅਸੀਂ ਕਿਹਾ ਬਿਜਲੀ ਆਮ ਆਮ ਕਰ ਦਾਂਗੇ 35,000 ਕਰੋੜ ਰੁਪਏ ਲਾ ਕੇ ਥਰਮਲ ਪਲਾਂਟ ਬਣਾ ਕੇ ਬਿਜਲੀ ਆਮ ਆਮ ਕਰਤੀ ਜੇ ਅਸੀਂ ਕਿਹਾ 4 ਤੇ 6 ਲੇਨ ਸੜਕਾਂ ਇੱਕ ਸ਼ਹਿਰ ਤੇ ਵੱਡੇ ਸ਼ਹਿਰ ਦੂਜੇ ਨੂੰ ਜੋੜਾਂਗੇ 25,000 ਕਰੋੜ ਰੁਪਏ ਲਾ ਕੇ ਦੇਖੋ ਕਿਵੇਂ ਸੜਕਾਂ ਬਣਾਤੀਆਂ ਤੇ ਬਣੀ ਜਾਂਦੀਆਂ ਅਸੀਂ ਤਕਰੀਬਨ ਕੋਈ 125 ਸ਼ਹਿਰਾਂ ਤੇ ਮੰਡੀਆਂ ਵਿੱਚ ਸੀਵਰੇਜ ਦਾ ਗਲੀਆਂ ਨਾਲੀ ਦਾ ਸਾਰਾ ਕੰਮ ਮੁਕੰਮਲ ਕਰ ਦਿੱਤਾ ਸਾਡੀ ਲੇਟੈਸਟ ਖਬਰ ਨੂੰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਪੰਜਾਬ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਦਾ ਬਟਨ ਇਟਸ ਕੂਲ ਟੂ ਬੀ ਪੰਜਾਬੀ